पिछले 18 दिन तो साढ़े नौजवान जिहड़े सैनेट की इलेक्शन कंडक्ट कराने लई एजुकेशन कर रहे ने, इहदे लई मैं सारयां नूं अपील करदा जिहड़े साढ़े पुराने एसी यूनिवर्सिटी नाल टच रहे ने, स्टूडेंट काउंसल दे विच रहे ने जां पुराने स्टूडेंट, एक अपने ते हमला हो रहा। लास्ट इलेक्शन दे टाइम भी यह जिहड़ी सैनेट इलेक्शन सी बड़ी कोशिश नाल लड़ाई लड़के ही जिहड़ी पिछली इलेक्शन आ उह करवाई गई, ते इस बार फिर उही प्रोसैस चल रहा। जिहड़ी इहदी टेन्योर सी उह 31 अक्तूबर नूं जिहड़ी ओवर हो गई, पर हजे तक 18 दिनां दे विच किसी भी अथॉरिटी ने साडे नौजवान साथियों नाल कोई भी गल करन दी कोशिश नहीं करी। ते मैं एक मुबारकबाद भी दिना कि सारियां ऑर्गेनाइजेशन अपने हितां नूं छड्ड के एक सांझे तौर ते जिहड़ा एजिटेशन वधिया तरीके नाल कर रहे ने। सो जिहड़ा हुण इह समां इह बड़ा क्रूशियल जिहा समां, पंजाब दे उपर बहुत हमले हो रहे ने। ਇਹ ਜਿਹੜਾ ਸੈਨੇਟ ਤੇ ਸਿੰਡੀਕੇਟ, ਮੈਂ ਥੋੜੀ ਦੱਸਣੀ ਗੱਲ ਚਾਹਣਾ ਕਿ ਇਹਨੂੰ ਯਾਨੀ ਕਿ ਕਿਵੇਂ ਇਹ ਯੂਨੀਵਰਸਿਟੀ ਦਾ ਸਿਸਟਮ ਚੱਲਦਾ। ਸੈਨੇਟ ਤੇ ਸਿੰਡੀਕੇਟ ਜਿਹੜੇ ਨੇ ਉਹਦੇ ਮੈਂਬਰ ਚੁਣੇ ਜਾਂਦੇ ਨੇ ਤੇ ਫਿਰ ਉਹ ਫੈਸਲਾ ਲੈਂਦੇ ਨੇ, ਜਾਂ ਕੋਈ ਵੀ ਆਪਾਂ ਨੇ ਕੋਈ ਇੱਥੇ ਦਾ ਕਾਨੂੰਨ ਬਣਾਉਣਾ ਜਾਂ ਕੋਈ ਫੈਸਲਾ ਲੈਣਾ ਤਾਂ ਉਹਦੀ ਸਹਿਮਤੀ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਪਰ ਸੈਂਟਰ ਗਵਰਨਮੈਂਟ ਇਹਦੇ 'ਚ ਇੰਟਰਫੇਅਰ ਕਰਕੇ ਇਹਦਾ ਹੱਕ ਜਿਹੜਾ ਪੰਜਾਬ ਤੋਂ ਖੋਹਣ ਦੀ ਕੋਸ਼ਿਸ਼ ਕਰ ਰਹੀ ਆ, ਉਹ ਇੱਥੇ ਇੱਕ ਬੋਰਡ ਆਫ ਮੈਂਬਰਸ ਬਣਾ ਕੇ ਇਹ ਹਾਈਜੈਕ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਤੇ ਜਦੋਂ ਉਹ ਬੋਰਡਸ ਆਫ ਮੈਂਬਰ ਗਠਿਤ ਕਰ ਦੇਣਗੇ ਤਾਂ ਫਿਰ ਇਹ ਜਿਹੜੇ ਨੌਜਵਾਨ ਆਪਦਾ ਆਵਾਜ਼ ਜਿਹੜੀ ਬੁਲੰਦ ਕਰ ਸਕਦੇ ਨੇ, ਜਿਵੇਂ ਸਟੂਡੈਂਟ ਲੀਡਰ ਵੀ ਆਪਦੀ ਗੱਲ ਸੈਨੇਟ ਦੇ ਥਰੂ ਹੀ ਰੱਖ ਸਕਦੇ ਨੇ ਕੋਈ ਵੀ ਗੱਲ ਹੁੰਦੀ ਆ, ਤਾਂ ਜਦੋਂ ਇਹ ਸੈਨੇਟ ਤੇ ਸਿੰਡੀਕੇਟ ਖਤਮ ਹੋ ਜੂ ਤੇ ਉਹ ਬੋਰਡਸ ਆਫ ਮੈਂਬਰ ਬਣ ਜਾਣਗੇ, ਫਿਰ ਉਹ ਮਨ ਚਾਹੇ ਫੈਸਲੇ ਕਰਨਗੇ, ਉਹ ਮਨ ਚਾਹੀ ਆਪਦੀ ਗੱਲ ਕਰਨਗੇ। ਸੋ ਇਹ ਚੀਜ਼ ਬੜੀ ਘਾਤਕ ਆ ਸਾਡੇ ਲਈ, ਤੇ ਮੈਨੂੰ ਲੱਗਦਾ ਕਿ ਹਰ ਇੱਕ ਇਨਸਾਨ ਨੂੰ ਜੋ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਆ, ਕਿਉਂਕਿ ਸਾਡਾ ਇਹ ਸਮਝ ਲਓ ਪੰਜਾਬ ਦੇ ਮੱਥੇ ਦਾ ਚੰਦ ਆ ਸਾਡੀ ਪੰਜਾਬ ਯੂਨੀਵਰਸਿਟੀ, ਤੇ ਜਦੋਂ ਲਾਹੌਰ ਤੋਂ ਇੱਥੇ ਸ਼ਿਫਟ ਹੋਈ, ਮੈਨੂੰ ਲੱਗਦਾ ਕਿ ਚਾਹੇ ਤਿੰਨੇ ਸਟੇਟਸ ਦੀ ਗੱਲ ਕਰ ਲਈਏ, ਹਰਿਆਣਾ ਹਿਮਾਚਲ ਸਾਰੇ ਇੱਥੋਂ ਹੀ ਪੜ੍ਹ ਕੇ ਗਏ ਨੇ। ਸੋ ਇਹ ਇੱਕ ਬਹੁਤ ਵੱਡੀ ਆਪਾਂ ਇੱਕ ਜੇ ਅੱਜ ਇਹਦੀ ਆਵਾਜ਼ ਬੁਲੰਦ ਨਹੀਂ ਕਰਾਂਗੇ ਤਾਂ ਮੈਨੂੰ ਲੱਗਦਾ ਕਿ ਹਰ ਉਹ ਸਟੂਡੈਂਟ ਜਿਹੜਾ ਇੱਥੇ ਪੜ੍ਹਿਆ ਉਹ ਆਪਦੇ ਆਪਣਾ ਧੋਖਾ ਕਰੂਗਾ। ਸੋ ਆਪਾਂ ਨੂੰ ਆਪਦੀ ਮਾਂ ਨਾਲ, ਕਿਉਂਕਿ ਦੇਖੋ ਪੇਰੈਂਟਸ ਬੱਚਿਆਂ ਨੂੰ ਪਾਲਦੇ ਨੇ, ਉਹਨਾਂ ਨੂੰ ਜਦੋਂ ਉਹ ਪੜ੍ਹਨ ਤੇ ਫਿਰ ਇਹ ਮਾਂ ਜਿਹੜੀ ਉਹਨਾਂ ਦਾ ਰੂਪ ਰੇਖਾ ਤੈਅ ਕਰਦੀ ਆ ਵੀ ਉਹਨੇ ਗਾਂ ਕਿੱਥੇ ਜਾਣਾ, ਉਹਦਾ ਕਰੀਅਰ ਕੀ ਹੋਊਗਾ। ਤੇ ਇੱਕ ਬੱਚਿਆਂ ਵਾਂਗੂ ਯਾਨੀ ਕਿ ਇੱਥੋਂ ਅਸੀਂ ਫਿਰ ਪਲ ਕੇ ਨਿਕਲਦੇ ਹਾਂ, ਕੋਈ ਰਾਜਨੀਤੀ ਵੱਲੋਂ ਨਿਕਲਦਾ, ਕੋਈ ਕਿਸੇ ਪ੍ਰੋਫੈਸ਼ਨ ਵੱਲੋਂ ਨਿਕਲਦਾ। ਸੋ ਮੈਨੂੰ ਲੱਗਦਾ ਕਿ ਅੱਜ ਦਾ ਜਿਹੜਾ ਸਮਾਂ, ਇੱਕ ਤਾਂ ਅਥਾਰਟੀ ਨੂੰ ਮੈਂ ਬੇਨਤੀ ਕਰਦਾ ਕਿ ਜੇ ਤੁਸੀਂ ਇਹ ਸਟੂਡੈਂਟਸ ਦੀ ਮੰਗ ਨਹੀਂ ਮੰਨੋਗੇ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਇਹਨੂੰ ਹੋਰ ਵਧੀਆ ਤਰੀਕੇ ਨਾਲ ਜਿਹੜਾ ਰੂਪਰੇਖਾ ਤਿਆਰ ਕਰਕੇ, ਕਿਉਂਕਿ ਅਸੀਂ ਤਾਂ ਆਪਦੇ ਹੱਕ ਮਨਵਾਉਣੇ ਹੀ ਨੇ, ਇਹ ਲੜਾਈ ਲੜਦੇ ਹੀ ਆਏ ਹਾਂ ਅੱਜ ਤੱਕ, ਲੜਾਈ ਹੀ ਮੈਨੂੰ ਇਹ ਬੜਾ ਮਹਿਸੂਸ ਹੁੰਦਾ ਵੀ ਪਿਛਲੀ ਵਾਰ ਇਲੈਕਸ਼ਨ ਵੀ ਲੜਕੇ ਕਰਵਾਈ ਗਈ, ਐਤਕੀ ਵੀ ਇਲੈਕਸ਼ਨ ਲੜਕੇ ਕਰਵਾਉਣੀ ਆ, ਤੇ ਇਹ ਕਿਤੇ ਨਾ ਕਿਤੇ ਅਥਾਰਟੀ ਦੇ ਦਿਮਾਗ 'ਚ ਇਹ ਆ ਵੀ ਇਹ ਕਿੰਨੇ ਕੁ ਸਾਲ ਰੌਲਾ ਪਾਉਣਗੇ, ਕਿਸੇ ਨਾ ਕਿਸੇ ਦਿਨ ਤਾਂ ਅਸੀਂ ਇਹਨੂੰ ਬੰਦ ਕਰ ਹੀ ਦੇਵਾਂਗੇ। ਸੋ ਵਿਦਿਆਰਥੀ ਸਾਥੀਓ, ਇਹ ਤੁਹਾਡਾ ਹੱਕ ਬਣਦਾ ਕਿ ਤੁਸੀਂ ਆਪਦੀ ਯੂਨੀਵਰਸਿਟੀ ਲਈ ਲੜਾਈ ਲੜੋ, ਤੇ ਜਿਵੇਂ ਨੌਜਵਾਨ ਸਾਥੀ ਸਾਰੇ ਲੜ ਰਹੇ ਨੇ, ਤੁਸੀਂ ਸਾਰੇ ਇਹਦਾ ਪਾਰਟ ਬਣੋ, ਕਿਉਂਕਿ ਸਟੂਡੈਂਟ ਐਕਟਿਵਿਜ਼ਮ ਤੋਂ ਹੀ ਸਾਡੇ ਵਰਗੇ ਕਿੰਨੇ ਨੌਜਵਾਨ ਇਹਦੇ ਵਿੱਚ ਆਏ ਨੇ। ਸੋ ਕਿਤੇ ਨਾ ਕਿਤੇ ਜਿੱਥੇ ਬਹੁਤ ਸਾਰੇ ਹਮਲੇ ਹੋ ਰਹੇ ਨੇ, ਜਿੱਥੇ ਸੈਨੇਟ ਨੂੰ ਬੰਦ ਕਰਿਆ ਜਾ ਰਿਹਾ, ਉੱਥੇ ਲਿੰਗਡੋ ਲਾ ਕੇ ਲੀਡਰਸ਼ਿਪ ਨੂੰ ਖਤਮ ਕਰਿਆ, ਪੰਜਾਬ ਦੇ ਵਿੱਚ ਕੋਈ ਇਲੈਕਸ਼ਨ ਨਹੀਂ ਹੋ ਰਹੀ, ਨੌਜਵਾਨਾਂ ਨੂੰ ਰਿਪ੍ਰੈਜੈਂਟੇਸ਼ਨ ਹੀ ਨਹੀਂ ਮਿਲ ਰਹੀ ਕਿਸੇ ਜਗ੍ਹਾ ਤੇ, ਨੌਜਵਾਨਾਂ ਨੂੰ ਰਾਜਨੀਤੀ ਦੇ ਵਿੱਚ ਆਉਣ ਦਾ ਰਾਹ ਹੀ ਨਹੀਂ ਮਿਲ ਰਿਹਾ। ਸੋ ਪਹਿਲਾਂ ਤਾਂ ਸਟੂਡੈਂਟ ਇਲੈਕਸ਼ਨ ਬੰਦ ਕਰੀ ਗਈ, ਹੁਣ ਉਹ ਸੈਨੇਟ ਬੰਦ ਕਰਨਗੇ, ਤੇ ਫਿਰ ਹੌਲੀ ਹੌਲੀ ਉਹ ਇਸ ਯੂਨੀਵਰਸਿਟੀ ਦੇ ਉੱਪਰ ਕਬਜ਼ਾ ਕਰ ਲੈਣਗੇ। ਸੋ ਇਹ ਜਿਹੜਾ ਬੜਾ ਦੁਖਾਂਤ ਵਾਲੀ ਗੱਲ ਆ, ਮੈਨੂੰ ਲੱਗਦਾ ਕਿ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜੀ ਆਪਣੀ ਆਵਾਜ਼ ਬੁਲੰਦ ਕਰਨੀ ਦੀ ਜ਼ਰੂਰਤ ਆ। ਤੇ ਹਰ ਰੋਜ਼ ਜਿੰਨੇ ਵੀ ਤੁਸੀਂ ਨੌਜਵਾਨ ਸਾਥੀ ਮੇਰੀ ਗੱਲ ਸੁਣ ਰਹੇ ਹੋ ਜਾਂ ਪੁਰਾਣੇ ਲੀਡਰ ਸਾਹਿਬਾਨ ਮੇਰੀ ਗੱਲ ਸੁਣ ਰਹੇ ਨੇ, ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿੰਨਾ ਵੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਤੁਸੀਂ ਇਹ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਲਈ ਇੱਥੇ ਜਿਹੜਾ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਕਿ ਇਹ ਲੜਾਈ ਹੋਰ ਵਧੀਆ ਤਰੀਕੇ ਨਾਲ ਲੜ ਸਕਣ, ਤਾਂ ਕਿ ਆਪਦੇ ਹੱਕਾਂ ਦੇ ਲਈ ਜਿਹੜੀ ਇਹ ਲੜਾਈ, ਕਿਉਂਕਿ ਇੱਥੇ ਕਿਸੇ ਦਾ ਪਰਸਨਲੀ ਉਹ ਨਹੀਂ ਹੈਗਾ, ਮੈਂ ਕੋਈ ਸੈਨੇਟ ਇਲੈਕਸ਼ਨ ਨਹੀਂ ਲੜਨੀ, ਮੈਨੂੰ ਲੱਗਦਾ ਇਹਨਾਂ ਨੇ ਨਹੀਂ ਕੋਈ ਸੈਨੇਟ ਇਲੈਕਸ਼ਨ ਲੜਨੀ ਕਿਸੇ ਨੇ, ਪਰ ਇੱਕ ਆਪਦੀ ਆਵਾਜ਼ ਬੁਲੰਦ ਕਰਨ ਲਈ ਜਿਹੜੀ ਇਹ ਸਾਰੀ ਐਜੀਟੇਸ਼ਨ ਇੱਥੇ ਚੱਲ ਰਿਹਾ। ਸੋ ਇੱਕ ਵਾਰ ਮੈਂ ਫਿਰ ਬੇਨਤੀ ਕਰਦਾ ਕਿ ਤੁਸੀਂ ਜ਼ਰੂਰ ਪਹੁੰਚੋ ਤੇ